सत श्री अकाल जी सारिਆਂ ਨੂੰ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਗਿੱਲ ਪੰਜਾਬੀ ਫੂਡ ਫੈਕਟਰੀ ਤੇ ਬਹੁਤ ਜ਼ਿਆਦਾ ਸਵਾਗਤ ਹੈ ਜੀ। ਅੱਜ ਬਾਰਿਸ਼ ਹੋ ਰਹੀ ਸੀਗੀ ਤੇ ਪਹਿਲਾਂ ਦੁਪਹਿਰੇ ਹੋ ਚੁੱਕੀ ਸੀ, ਸੋ ਹੁਣ ਫਿਰ ਮੌਸਮ ਉਸੇ ਤਰ੍ਹਾਂ ਵੀ ਜਿਹੜੀ ਸ਼ਾਮ ਨੂੰ ਵੀ ਬਾਰਿਸ਼ ਹੋਊਗੀ, ਯਾਨੀ ਕਿ ਮੀਂਹ ਪਊਗਾ। ਸੋ ਹਰਫ ਦੇ ਪਾਪਾ ਦਾ ਪਲਾਨ ਸੀਗਾ ਉਹ ਸ਼ਹਿਰ ਚਲੇ ਗਏ ਵੀ ਚਿਕਨ ਲੈ ਆਈਏ ਤੇ चिकन की रेसिपी है जी बना लीए। सो ਉਹਦੀ ਤਿਆਰੀ ਹੋ ਰਹੀ है जी चिकन बनाने की। ਤੁਹਾਡੇ ਨਾਲ रेसिपी शेयर करते हैं भी साडे घर विच जी चिकन की रेसिपी किस तरह बनती है एंड आई होप कि तुहानू सारिਆਂ ਨੂੰ अच्छी लगूगी ये वाली रेसिपी। तो कमेंट करके जरूर दस्सिओ जी, तो वीडियो नू लाइक शेयर जरूर करियो। तो जे मेरे चैनल ते नवे आए हो तो प्लीज़ मेरे चैनल जरूर सबसक्राइब करियो। तो चिकन दे विच आपां जी प्याज पावांगे, प्याज जिहड़े कट रहे हैं आपां, ते टमाटर का यूज़ करांगे, अदरक लहसुन हो गई, तो हरियां मिर्चां पावांगे। मिर्चां बहुत ज़्यादा कौड़ियां, सो इस करके आपां जिहड़ियां 2 ਤੋਂ 3 का यूज़ करांगे। मिर्चां थोड़ी जी लाल मिर्च पावांगे, बाकी ग्रेवी नूं भी वधिया ग्रेवी सोहणी बने तो आपां देगी मिर्च का भी यूज़ कर सकते हैं, बट मैं इत्थे नहीं यूज़ कर रही देगी मिर्च का। सो ये सारा समान है जिहड़ा मैं पहलां रेडी करके चीर के रख लूँगी। तो मसाला आपां कूंडे 'च मिक्स करांगे। सो कूंडे जिहड़ा मसाला आपां मिक्स करते हैं बहुत ज़्यादा वधिया फ्लेवर बनता है ग्रेवी का। हुण सारियां चीज़ां नूं इस तरह मैं कट के जिहड़ा बरीक बरीक इहदे विच कूंडे दे पा लूँगी। सब तो पहला आप अपने टेस्ट अकॉर्डिंग नमक पा लेंगे जी। सो उस तो बाद आप हल्दी पावांगे, तो ये आप फिर पावांगे गरम मसाला तो अपना धनिया पाउडर, दोनों चीज़ां पा देंगे ये। हुण आपां मसाले नूं चंगी तरह जिहड़ा रगड़ांगे, बिल्कुल बरीक पेस्ट बना लांगे इहदा। सो मसाला अपना मिक्स हो गया जी। तो हुण आपां चुल्हे ते रख लीए पतीली। पतीली दे विच आपां पावांगे अपना तेल, यानी कि घिओ तेल जिहड़ा भी तुसीं यूज़ करदे तड़का लाउण नूं। फिर जदों ये गर्म हो गया इहदे विच आपां जीरा पा के भुन्नांगे। सेक लगी जाता है। खावेगा सब्जी? सब्जी खावेगा की वो पतंग चढ़ी जाते उतां कोठे दे ना। खा जा की करिए ना, इधर तू इतने अग मूहरे बह जा।
पीड़ी ले इथों पीड़ी चक लिया मैं लैके देवां कोई नहीं ਤੇ ਹੁਣ ਆਪਣਾ ਜਿਹੜਾ ਜੀਰਾ ਇਹ ਬਿਲਕੁਲ ਬਰਾਊਨ ਹੋ ਚੁੱਕਿਆ। ਹੁਣ ਆਪਾਂ ਇਹਦੇ ਜਿਹੜਾ ਮਸਾਲਾ ਖੂੰਡੇ 'ਚ ਰਗੜਿਆ ਸੀ ਉਹ ਪਾਵਾਂਗੇ। ਤੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਜੀ। ਜੇ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਹੀ ਆਪਣੀ ਗ੍ਰੇਵੀ ਵਧੀਆ ਬਣਦੀ ਹੈ ਤੇ ਆਪਣੀ ਕੋਈ ਵੀ ਆਪਾਂ ਦਾਲ ਸਬਜ਼ੀ ਬਣਾਉਣੀ ਉਹਦਾ ਫਲੇਵਰ ਟੇਸਟ ਬਹੁਤ ਵਧੀਆ ਆਉਂਦਾ ਹੈ। ਸੋ ਤੁਸੀਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨਣਾ ਹੈ ਵਧੀਆ, ਵੀ ਉਹਨਾਂ ਵਿੱਚ ਜਿਹੜੇ ਮਸਾਲਿਆਂ ਦਾ ਕੱਚਾਪਣ ਬਿਲਕੁਲ ਖਤਮ ਹੋ ਜੇ। ਕੀ ਕਰਦਾ ਫਿਰਦਾ ਇੱਧਰ ਆਇਆ ਤੂੰ ਕਿਹਾ ਤੇ ਹੁਣ ਆਪਣਾ ਮਸਾਲਾ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਭੁੱਜ ਚੁੱਕਿਆ ਜੀ। ਇਹਦੇ ਵਿੱਚੋਂ ਬਹੁਤ ਅੱਛੀ ਖੁਸ਼ਬੂ ਆ ਰਹੀ ਹੈ। ਸੋ ਹੁਣ ਆਪਾਂ ਚਿਕਨ ਹੈ ਜਿਹੜਾ ਆਪਣਾ ਇੱਧਰ ਵਾਸ਼ ਕਰਕੇ ਰੱਖ ਲਿਆ ਸੀ, ਇਹਨੂੰ ਥੋੜਾ ਟਾਈਮ ਪਹਿਲਾਂ ਹੀ ਵਾਸ਼ ਕਰੋ, ਬਾਹਲਾ ਟਾਈਮ ਪਹਿਲਾਂ ਨਾ ਵਾਸ਼ ਕਰਕੇ ਰੱਖੋ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਚਿਕਨ ਤੇ ਇਹਨੂੰ ਕੜਛੀ ਨਾਲ ਹਿਲਾਉਂਦੇ ਹੋਏ ਆਪਾਂ ਇਹਨੂੰ 5 ਤੋਂ 7 ਮਿੰਟਾਂ ਤੱਕ ਪੂਰੀ ਫੁੱਲ ਅੱਗ ਤੇ ਹੈ ਜਿਹੜਾ ਇਸ ਤਰ੍ਹਾਂ ਭੁੰਨਾਂਗੇ ਤੇ ਕੜਛੀ ਨਾਲ ਹਿਲਾਉਂਦੇ ਰਹਿਣਾ। ਤੁਸੀਂ ਚਿਕਨ ਨੂੰ ਇਸ ਤਰ੍ਹਾਂ ਭੁੰਨਣਾ ਤਾਂ ਜੋ ਜਿਹੜੇ ਸਾਰੇ ਮਸਾਲਿਆਂ ਦਾ ਫਲੇਵਰ ਹੈ, ਲਸਣ ਅਦਰਕ ਹੋ ਗਈ ਆਪਣੀ ਤੇ ਸੁੱਕੇ ਮਸਾਲੇ ਹੋ ਗਏ, ਪਿਆਜ਼ ਵਗੈਰਾ, ਉਹਨਾਂ ਦਾ ਸਾਰਿਆਂ ਦਾ ਟੇਸਟ ਇਹਦੇ ਵਿੱਚ ਆ ਜਾਏ ਚਿਕਨ ਦੇ। ਸੋ ਇਹ ਤੁਸੀਂ ਕਰਨਾ ਹੀ ਕਰਨਾ ਜੀ, ਇਸ ਤਰ੍ਹਾਂ ਤੁਸੀਂ ਇਹਨੂੰ ਭੁੰਨਣਾ ਹੀ ਭੁੰਨਣਾਗਾ ਚਿਕਨ ਨੂੰ, ਤਾਂ ਜੋ ਬਹੁਤ ਟੇਸਟੀ ਚਿਕਨ ਬਣਦਾ ਹੈ। ਸਾਰਾ ਫਲੇਵਰ ਹੈ ਜਿਹੜਾ ਮਸਾਲਿਆਂ ਦਾ ਇਹਦੇ ਵਿੱਚ ਆ ਜਾਂਦਾ ਹੈ। बस मसाला ਵਿੱਚ ਇਹਦੇ ਰਚ ਗਿਆ। ਸੋ ਹੁਣ ਇਸ ਤਰ੍ਹਾਂ ਜਿਹੜਾ ਆਪਣਾ ਇਹ ਭੁੱਜ ਚੁੱਕਿਆ ਜੀ ਤੇ ਇਹਨੇ ਘਿਓ ਛੱਡਣਾ ਸਟਾਰਟ ਕਰ ਦਿੱਤਾ ਤੇ ਹੁਣ ਆਪਾਂ ਇਹਦੇ ਵਿੱਚ 1.25 ਲੀਟਰ ਪਾਣੀ ਪਾਵਾਂਗੇ ਚਿਕਨ ਦੇ ਵਿੱਚ। ਸੋ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਪਾਣੀ ਪਾ ਦਿਆਂਗੇ। ਪਾਣੀ ਪਾ ਕੇ ਇਹਨੂੰ ਹਿਲਾ ਕੇ ਉਸ ਤੋਂ ਬਾਅਦ ਜਿਹੜਾ ਢੱਕ ਕੇ ਰੱਖਾਂਗੇ ਰਿੱਝਣ ਵਾਸਤੇ। ਲੀਟਰ ਹੀ ਸੀਗਾ ਪਾਣੀ ਇਹ। ਤੇ ਹੁਣ ਥੋੜਾ ਟਾਈਮ ਹੋ ਗਿਆ ਜੀ ਆਪਣੇ ਚਿਕਨ ਨੂੰ ਰਿੱਝਦੇ ਹੋਏ ਨੂੰ, ਜਾਣੀ ਕਿ ਅੱਧਾ ਕੁ ਘੰਟਾ ਹੋ ਗਿਆ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਟਮਾਟਰ ਹੈਗਾ ਉਹ ਕੱਟ ਲਿਆ। ਸੋ ਟਮਾਟਰ ਨੂੰ ਬਰੀਕ ਕੱਟ ਕੇ ਜਿਹੜਾ ਇਹਦੇ ਵਿੱਚ ਪਾ ਦਿਆਂਗੇ ਆਪਾਂ। ਸੋ ਇਸ ਤਰ੍ਹਾਂ ਆਪਾਂ ਤਾਂ ਪਾਵਾਂਗੇ ਜੀ ਕਿਉਂਕਿ ਜੇ ਪਹਿਲਾਂ ਆਪਾਂ ਮਸਾਲਿਆਂ 'ਚ ਪਾ ਲੈਂਦੇ ਥੋੜਾ ਜਿਹਾ ਖੱਟਾਪਣ ਜ਼ਿਆਦਾ ਆ ਜਾਂਦਾ ਚਿਕਨ ਦੇ ਵਿੱਚ। ਸੋ ਇਸ ਤਰ੍ਹਾਂ ਮੈਂ ਇਹਦੇ ਵਿੱਚ ਪਾ ਦੂੰਗੀ ਟਮਾਟਰ ਕੱਟ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਕੜਛੀ ਨਾਲ ਹਿਲਾ ਕੇ ਫਿਰ ਆਪਾਂ ਰੱਖ ਦਿਆਂਗੇ। नींद दुबारे आने लग गया। बस बहुत मच दिया गया। ਕਿਵੇਂ ਹੋਇਆ ਪਿਆ? ਇਹ ਰਾਤ ਨੂੰ ਨਹੀਂ ਆਊਗਾ।
देखो बड़ा चेक करो ਕਰਦਾ देखो मैं चीड़ा या तो देखा भी रह जाएगा थोड़ी जी किन्नी का हजे टाइम लगूगा ਪਾਣੀ ਮਤਲਬ ਪਾਉਣਾ ਪਊ ਥੋੜਾ ਹੋਰ हजी हैगा कच्चा पाना है ना पानी पाना बताइए मैं रखा सी पानी गर्म उत्ते निग्गा पानी पावांगे विच मींह भी बावा आ गया नमक मिर्च ਨਮਕ ਮਿਰਚ ਠੀਕ ਆ ਪਰ ਪਾਣੀ ਪਾਉਣਾ ਪਊਗਾ ਹੋਰ ਇਸ ਤਰ੍ਹਾਂ ਹੀ ਚਿਕਨ ਰਿੱਝੀ ਜਾਂਦਾ ਸੋ ਰਿੱਝਣ ਤੋਂ ਬਾਅਦ ਹੈ ਜਿਹੜਾ ਆਪਾਂ ਵਿੱਚ ਦੀ ਆ ਪਹਿਲਾਂ ਚੈੱਕ ਵੀ ਕਰ ਲਿਆ ਸੀ ਸੋ ਇਹ ਦੇਖੋ ਬਿਲਕੁਲ ਇਹ ਬਣ ਚੁੱਕਿਆ ਤੇ ਜਿੰਨੀ ਕੁ ਆਪਾਂ ਗਰੇਵੀ ਰੱਖਣੀ ਹੈ ਉਨੀ ਕੁ ਇਹਦੇ ਵਿੱਚ ਗਰੇਵੀ ਵੀ ਰਹਿ ਚੁੱਕੀ ਹੈ ਸੋ ਜਿੰਨੇ ਆਪਾਂ ਨੂੰ ਪਾਣੀ ਦੀ ਲੋੜ ਸੀ ਵਿੱਚ ਦੀ ਆਪਾਂ ਪਾਈ ਗਏ ਆ ਪਾਣੀ ਵੀ ਆਪਾਂ ਨੂੰ ਲੱਗਿਆ ਵੀ ਥੋੜਾ ਜਿਹਾ ਹਜੇ ਰਿੱਝਿਆ ਨਹੀਂ ਤੇ ਪਾਣੀ ਦੀ ਲੋੜ ਹੈ ਪਾਣੀ ਆਪਾਂ ਨਿੱਘਾ ਕਰਕੇ ਪਾਈ ਗਏ ਸੋ ਹੁਣ ਆਪਾਂ ਇਹਨੂੰ ਜਿਹੜਾ ਚੈੱਕ ਕਰਾਂਗੇ ਨਮਕ ਮਿਰਚ ਵੀ ਆਪਣਾ ਘੱਟ ਵੱਧ ਕਿਵੇਂ ਹੈ ਸਾਰਾ ਕੁਝ ਵੈਸੇ ਤਾਂ ਪਰਫੈਕਟ ਹੀ ਹੈ ਬਾਕੀ ਬਣ ਚੁੱਕਿਆ ਜੀ ਇਹ ਦੇਖੋ ਤੁਹਾਨੂੰ ਸਰਵ ਕਰਕੇ ਦਿਖਾਉਣੇ ਆ ਤੇ ਇਸ ਤਰ੍ਹਾਂ ਸੋ ਹੁਣ ਉਸ ਤੋਂ ਬਾਅਦ ਜਿਹੜਾ ਮੈਂ ਰੋਟੀ ਲਾਉਂਗੀ ਤੇ ਮੀਂਹ ਆਈ ਜਾਂਦਾ ਜੀ ਸੋ ਇੱਧਰ ਮੇਰਾ ਸਾਈਡ ਤੇ ਚੁੱਲ੍ਹਾ ਰੱਖਿਆ ਹੋਇਆ ਸੀ ਇੱਕ ਪਾਸੇ ਇੱਧਰ ਮੈਨੂੰ ਸੌਖਾ ਸੀਗਾ ਵੀ ਸਾਰਾ ਸਮਾਨ ਮੈਂ ਜਿਹੜਾ ਚੱਕਣ ਧਰਨ ਕਰਨਾ ਵੀ ਰਸੋਈ ਚੋਂ ਸੋ ਇਸ ਕਰਕੇ ਇੱਧਰ ਸਾਈਡ ਤੇ ਰੱਖਿਆ ਸੀ ਉੱਥੇ ਉੱਪਰੋਂ ਮੀਂਹ ਆਈ ਜਾਂਦਾ ਸੀ ਤੇ ਬਸ ਰੋਟੀਆਂ ਫਟਾਫਟ ਮੈਂ ਕਿਹਾ ਚਲੋ ਅੱਗ ਮੱਚੀ ਜਾਂਦੀ ਇੰਨੀ ਕੋਲਿਆਂ ਦੀ ਅੱਗ ਬਣੀ ਪਈ ਮੈਂ ਰੋਟੀਆਂ ਬਣਾ ਲਾਂ ਤੇ ਮੀਂਹ ਬਹੁਤ ਤੇਜ਼ ਹੋ ਗਿਆ ਅੱਜ ਰੋਟੀ ਥੋੜਾ ਜਿਹਾ ਲੇਟ ਹੋ ਗਈ ਇਹ ਸਬਜ਼ੀ ਬਣਦੇ ਥੋੜਾ ਟਾਈਮ ਜ਼ਿਆਦਾ ਲੱਗ ਗਿਆ ਰਾੜੀ ਵੀ ਮੈਂ ਥੱਲੇ ਕੋਲਿਆਂ ਦੇ ਰਾੜ ਦੇ